और ये सरकारां इह जे जुल्म करदियां हुंदियां ने ते जिने जुल्म कीता सी वो मुख्यमंत्री तो लभदा नहीं किते साबका ना तिना च ना तेरा च ना पनेरा च ना सवेरा आउंदा क्यों नहीं अमरीका तो हुण और जिने दूजे ने कीता सी वो मेरे गवांड च कंधा नाल वजदा फिर मित्रा मैं तो हले आया ही हाँ हुण मेरा वीर कनेडा कला कला घूमे आया बराड हुण टिप्पणियां बारे तुसीं जिक्र करियो मैनूं साह सूह तां लैण दिओ हले तां मैं पहला तां गुरु साहब दा धन्नवाद जी भगवंत मान साहब नूं वधाई आ उहनां दा कम्म विआह हो गया उस गल दी वधाई ब्राह्मण तां उह वी नहीं दित्ती गई असीं अंदर भावें लड्डू लड्डू बना के मुंडे मुंडे खाते मुख्यमंत्री आ साडा भाई सर बलवंत सिंह जी राजवाणा साहब दा 27 साल भी उह बंदे च जो मैं चढ़दी कला वेखी जो परमात्मा दे प्रति भय ते प्यार वेख्या कि जुल्म नूं झलण दी शक्ति सरकारां दे धक्के नूं झलण दी शक्ति इन्हां मोढ़ियां च सच्चे पातशाह ने ये बख्शिश की। मैं समझदा जित होई है देर है अंधेर नहीं है और वड्डी गल इस वेले दी वड्डी खबर पटियाला केंद्रीय जेल तो सामने आ रही है। अकाली दल दे सबका मंत्री बिक्रम सिंह मजीठिया जेल तो बाहर आ चुके ने। परमात्मा दे चरणा च नतमस्तक होके मजीठिए दा एक एक करोम उस परमात्मा दा मेरे वाहेगुरु दा मेरे मालक दा जिने एडी वड्डी बख्शिश कीती है कि जुल्म नूं झलण दी शक्ति सरकारां दे धक्के नूं झलण दी शक्ति इन्हां मोढ़ियां च सच्चे पातशाह ने ये बख्शिश कीती है और अज गुरु साहब दी एडी अपार बख्शिश कि भावे इन्हां ने टिल दा जोर ला के दो दो डीजीपी बदले चार एडीजीपी बदले मेरे रिश्तेदार नूं हरप्रीत सिंह सिद्धू नूं जिहड़ा एसटीएफ दे मामले च महानलायक साबित होया पंजाब च ड्रग नूं कंट्रोल करन च कानून दा एक बेसिक प्रिंसिपल है जूरिसप्रूडेंस दा कि रिश्तेदार रिश्तेदार दी इनक्वायरी नहीं कर सकता मगर किड़ा रिश्तेदारी दियां कढ़णियां सी अज उहना सारिआं दियां साजिशां परमात्मा ने ते कोर्ट ने फेल कीतियां नहीं इसलिए मैं सच्चे पातशाह दा कोर्ट एंड कोर्ट धन्नवाद गुरु दे चरणा च नतमस्तक होके और ऑनरेबल कोर्ट्स दा जिन्हां ने सच्चाई दी मैं समझदा जित होई है देर है अंधेर नहीं है और वड्डी गल उन्हां सारियां मावां भैणां नौजवानां दा अपने भरावां दा जिन्हां ने दास वास्ते इस नाचीज इंसान वास्ते अरदासा बेनतियां कीतियां और अज मैं थोड़े सामने इत्थे खलोता ते मजीठिया उस मालक दी कृपा नाल चलन वाला बंदा लल्लू करे कवलियां रब सिद्धियां पावे उस मालक दी अपार बख्शिश होई आ जिन्ना साजिश करते सी ओदा जवाब ऑनरेबल कोर्ट ने ते लोकां ने दे दित्ता। 6 महीने तुसीं समां गुजारिया किवें अंदर समां रहा बहुत हार्डशिप सी होणगियां बहुत चीजां तुहानूं फेस करनियां पईयां चेहरे ते जापदा कोई कम ही कोई ढिल भल मैं जिथे फिर बार बार कहां विरोधियों का भी धन्यवाद है भाई ये तो बहुत छोटा जिहा तशद्दत है साडे वड्डे वडेरिया ने गुरु साहिबाना ने जुल्म का टाकरा किवें करना है वह गुरु साहब सानू रस्ता दिखा गए है और ये सरकारां इह जे जुल्म करदियां हुंदियां ने ते जिने जुल्म कीता सी ਉਹ ਮੁੱਖਮੰਤਰੀ ਤਾਂ ਲੱਭਦਾ ਨਹੀਂ ਕਿੱਥੇ ਸਾਬਕਾ ਨਾ ਤਿੰਨਾਂ 'ਚ ਨਾ ਤੇਰਾਂ 'ਚ ਨਾ ਪਨੇਰਾਂ 'ਚ ਨਾ ਸਵੇਰਾਂ 'ਚ ਆਉਂਦਾ ਕਿਉਂ ਨਹੀਂ ਅਮਰੀਕਾ ਤੋਂ ਹੁਣ ਔਰ ਜਿਹਨੇ ਦੂਜੇ ਨੇ ਕੀਤਾ ਸੀ ਉਹ ਮੇਰੇ ਗਵਾਂਢ 'ਚ ਕੰਧਾਂ ਨਾਲ ਵੱਜਦਾ ਫਿਰਦਾ ਸੀ ਮੈਂ ਉਹਦੀ ਵੀ ਸੁੱਖ ਮੰਗਦਾ ਐ ਨਹੀਂ ਕਿ ਮੈਂ ਉਹਦੇ ਕੋਲ ਮੈਂ ਉਹਦੀ ਵੀ ਸੁੱਖ ਮੰਗਦਾ ਆਪਦੇ ਭਰਾ ਦੀ ਮਗਰ ਆ ਰੱਬ ਦਾ ਇਨਸਾਫ ਹੈ
ਇਸ ਲਈ ਮੈਂ ਕਿਸੇ ਦੇ ਬਾਰੇ ਆਏ ਮੈਂ ਨਹੀਂ ਆਏ ਮੈਂ ਉਸੇ ਲਈ ਨਾ ਬਦਦੁਆ ਨਾ ਕੋਈ ਮਾੜੀ ਗੱਲ ਰੱਬ ਉਹਨਾਂ ਨੂੰ ਵੀ ਖੁਸ਼ ਰੱਖੇ ਤੇ ਰੱਬ ਮੇਰੇ ਸੱਜਣਾ ਮਿੱਤਰਾਂ ਨੂੰ ਉਹਨਾਂ ਮਾਵਾਂ ਭੈਣਾਂ ਨੂੰ ਜਿਨ੍ਹਾਂ ਨੇ ਮੇਰੇ ਲਈ ਅਰਦਾਸ ਬੇਨਤੀ ਕੀਤੀ ਪਰਮਾਤਮਾ ਉਹਨਾਂ ਨੂੰ ਵੀ ਦੁਨੀਆ ਦੀ ਹਰ ਖੁਸ਼ੀ ਦੇਵੇ ਇਸ ਲਈ ਮੇਰੀ ਇੱਕ ਹੋਰ ਅਪੀਲ ਹੈ ਔਰ ਅੱਜ ਮੇਰੀ ਅਪੀਲ ਹੈ ਸਰਕਾਰਾਂ ਨੂੰ ਹੈ ਚਲੋ ਸਾਡੇ ਨਾਲ ਤਾਂ ਤੁਸੀਂ ਜੋ ਸਿਆਸੀ ਕਿਣਾ ਕੱਢਣੀ ਹੈ ਕੱਢ ਲਓ ਮਗਰ 75 ਸਾਲ ਆਜ਼ਾਦੀ ਦੇ ਅਸੀਂ ਮਨਾ ਰਹੇ ਹਾਂ ਮੇਰੀ ਸਰਕਾਰ ਅੱਗੇ ਅਪੀਲ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਔਰ ਉਹ ਇਸ ਲਈ ਵੀ ਹੋਣੀ ਚਾਹੀਦੀ ਕਿਉਂਕਿ ਕੋਈ ਵੀ ਸਜ਼ਾ ਸਾਡੀ ਜੋ ਕੌਨਸਟੀਟਿਊਸ਼ਨ ਹੈ ਕਿਉਂਕਿ ਕੌਨਸਟੀਟਿਊਸ਼ਨ ਸਭ ਤੋਂ ਉੱਤੇ ਆ ਜਿਨ੍ਹਾਂ ਨੇ 25-25 ਸਾਲ ਆਪਦੀ ਸਜ਼ਾ ਪੂਰੀ ਕਰ ਲਈ ਹੈ ਮਤਲਬ 25 ਸਾਲ ਤਾਂ ਕੋਈ ਸਜ਼ਾ ਹੀ ਨਹੀਂ ਹੈ ਡਬਲ ਸਜ਼ਾ ਪੂਰੀ ਕਰ ਲਈ ਹੈ ਮੈਂ ਸਮਝਦਾ ਬਹੁਤ ਵੱਡਾ ਸੰਕੇਤ ਹੋਊਗਾ ਔਰ ਉਹਨਾਂ ਲੋਕਾਂ ਦੀ ਰਿਹਾਈ ਹੋਊਗੀ ਜਿਨ੍ਹਾਂ ਨੇ ਕਾਂਗਰਸ ਦੇ ਜ਼ਬਰ ਦੇ ਖਿਲਾਫ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਢਹਿ ਢੇਰੀ ਕੀਤਾ ਗਿਆ 84 ਦੇ ਕਤਲੇਆਮ ਹੋਏ ਸਾਨੂੰ ਇਨਸਾਫ ਨਹੀਂ ਮਿਲਿਆ ਜੋ ਪੰਜਾਬ 'ਚ ਦੁਖਾਂਤ ਵਾਪਰਿਆ ਉਹਦਾ ਇਨਸਾਫ ਨਹੀਂ ਮਿਲਿਆ ਉਹ ਜੋ ਹਾਲਾਤ ਬਣੇ ਸੀ ਉਹਦੇ ਕਰਕੇ ਕਿਸੇ ਨੇ ਕੋਈ ਕਦਮ ਚੁੱਕਿਆ ਮਗਰ ਉਹਨਾਂ ਨੇ ਅੱਜ 25-25 ਸਾਲ ਪੂਰੇ ਹੋ ਗਏ ਔਰ ਮੈਂ ਖਾਸ ਤੌਰ 'ਤੇ ਜ਼ਿਕਰ ਕਰਨਾ ਚਾਹੁੰਦਾ ਸਰ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦਾ 27 ਸਾਲ ਵੀ ਉਹ ਬੰਦੇ 'ਚ ਜੋ ਮੈਂ ਚੜ੍ਹਦੀ ਕਲਾ ਵੇਖੀ ਜੋ ਪਰਮਾਤਮਾ ਦੇ ਪ੍ਰਤੀ ਭੈ ਤੇ ਪਿਆਰ ਵੇਖਿਆ ਔਰ ਜੋ ਸਾਡੇ ਦੇਸ਼ ਦੇ ਸੰਵਿਧਾਨ ਪ੍ਰਤੀ ਸਤਿਕਾਰ ਵੇਖਿਆ ਹਰ ਭਾਈਚਾਰੇ ਦੇ ਪ੍ਰਤੀ ਜੋ ਪਿਆਰ ਉਹਨਾਂ ਦੇ ਜ਼ਬਾਨ ਤੋਂ ਮੈਂ ਆਪ ਸੁਣਿਆ ਮੈਂ ਮਹਿਸੂਸ ਕਰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਸਰਕਾਰਾਂ ਨੂੰ ਅਪੀਲ ਕਰਦਾ ਕਿ ਵੱਡਾ ਦਿਲ ਵਿਖਾਉਂਦਿਆਂ ਹੋਇਆਂ ਜਿਨ੍ਹਾਂ ਨੇ ਵੀ ਸਜ਼ਾ ਐਡੀ ਲੰਮੀ ਕੱਟ ਲਈ ਆ ਉਹਨਾਂ ਦੀ ਰਿਹਾਈ ਜ਼ਰੂਰ ਹੋਣੀ ਚਾਹੀਦੀ ਜ਼ਰੂਰ ਹੋਣੀ ਚਾਹੀਦੀ ਜ਼ਰੂਰ ਹਾਂਜੀ ਮਿੱਤਰਾ ਮੈਂ ਤਾਂ ਹਲੇ ਆਇਆ ਹੀ ਹਾਂ ਹੁਣ ਮੇਰਾ ਵੀਰ ਕਨੇਡਾ ਇਕੱਲਾ ਇਕੱਲਾ ਘੁੰਮਿਆ ਆ ਬਰਾੜ ਹੁਣ ਟਿੱਪਣੀਆਂ ਬਾਰੇ ਤੁਸੀਂ ਜ਼ਿਕਰ ਕਰਿਓ ਮੈਨੂੰ ਸਾਹ ਸੂਹ ਤਾਂ ਲੈਣ ਦਿਓ ਹਲੇ ਤਾਂ ਮੈਂ ਪਹਿਲਾਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਜੀ ਪਹਿਲਾਂ ਤਾਂ ਉਹਨਾਂ ਦੇ ਚਰਨ ਪਰਸ ਕੇ ਨੱਕ ਰਗੜ ਕੇ ਤਾਂ ਉਹ ਮਾਲਕ ਦਾ ਧੰਨਵਾਦ ਕਰਨਾ ਗੁਰੂ ਦੀ ਸੰਗਤ ਦਾ ਕਰਨਾ ਵਕੀਲ ਸਾਹਿਬਾਨਾਂ ਦਾ ਖਾਸ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੁੰਦਾ ਆਰ ਐਸ ਚੀਮਾ ਸਾਹਿਬ ਦਾ ਦਮਨਵੀਰ ਸੋਪਤੀ ਜੀ ਦਾ ਅਰਸ਼ਦੀਪ ਚੀਮਾ ਸਾਹਿਬ ਦਾ ਹਾਂਡੂ ਸਾਹਿਬ ਦਾ ਮੇਰੀ ਸਾਰੀ ਕਲੇਰ ਸਾਹਿਬ ਦਾ ਮੇਰੀ ਸਾਰੀ ਲੀਗਲ ਟੀਮ ਧਨੋਆ ਸਾਹਿਬ ਦਾ ਜਿਨ੍ਹਾਂ ਨੇ ਸੱਚਾਈ ਦੀ ਪੈਰਵਾਈ ਕਰਦਿਆਂ ਹੋਇਆਂ ਅੱਜ ਬਹੁਤ ਵੱਡੀ ਆਨਰੇਬਲ ਕੋਰਟਸ ਵੱਲੋਂ ਜੋ ਫੈਸਲਾ ਆਇਆ ਉਹਨਾਂ ਦਾ ਕੋਟਨ ਕੋਟ ਧੰਨਵਾਦ ਹੈ ਜੋ ਮੈਂ ਗੱਲ ਕਹਿੰਦਾ ਸੀ ਉਹੀ ਸਾਬਿਤ ਹੋਈ ਔਰ ਮੈਂ ਖਾਸ ਤੌਰ 'ਤੇ ਇੱਕ ਜ਼ਿਕਰ ਕਿਉਂਕਿ ਵੇਖੋ ਮੈਨੂੰ ਤਾਂ ਉਹ ਇਲੈਕਸ਼ਨ ਦੇ ਰਿਜ਼ਲਟ ਦਾ ਵੀ ਨਹੀਂ ਕਰ ਪਾਇਆ ਮੈਂ ਤਾਂ ਮਜੀਠੇ ਆਪੋਜੀਸ਼ਨ ਨੂੰ ਭਾਵੇਂ ਨੰਬਰ ਘੱਟ ਮਿਲੇ ਆ ਇੱਕ ਮਿੰਟ ਮਿਲਣਾ ਸਾਢੇ 5 ਮਹੀਨੇ ਬਾਅਦ ਬੱਚੇ ਘਰੇ ਵੇਟ ਕਰ ਰਹੇ ਨੇ ਕੀ ਕੁਝ ਜ਼ਹਿਨ ਦੇ ਵਿੱਚ ਚੱਲ ਰਿਹਾ ਬੱਚਿਆਂ ਨੂੰ ਮੈਨੂੰ ਬਹੁਤ ਤਰਸਦੇ ਆ ਮੈਨੂੰ 9 ਮਹੀਨੇ ਹੋ ਗਏ ਆਪਦੇ ਬੱਚਿਆਂ ਨੂੰ ਜਾਂ ਆਪਦੇ ਮਾਪਿਆਂ ਨੂੰ ਮਿਲਿਆਂ ਨੂੰ ਉਹ ਕਾਰਨ ਕੀ ਸੀ ਤੁਹਾਨੂੰ ਵੀ ਪਤਾ ਦਸੰਬਰ ਤੋਂ ਮੇਰੇ ਤੇ ਸਾਜ਼ਿਸ਼ ਸ਼ੁਰੂ ਹੋਈ ਕਿ ਇੱਥੇ ਪਰਚਾ ਦੇਣਾ ਕਾਂਗਰਸ ਦੀ ਸਰਕਾਰ ਚਾਹੁੰਦੀ ਸੀ ਕਿ ਇਲੈਕਸ਼ਨ ਲੜਨ ਜੋਗਾ ਨਾ ਰਵੇ ਇਹਨੂੰ ਫੜ ਕੇ ਪਹਿਲਾਂ ਅੰਦਰ ਦੇ ਦਿਓ ਤੇ ਮੈਨੂੰ ਮਾੜਾ ਮੋਟਾ ਅੱਗੇ ਪਿੱਛੇ ਰਹਿਣਾ ਪਿਆ ਔਰ ਉਹ ਤੋਂ ਬਾਅਦ ਮੈਨੂੰ ਰਿਲੀਫ ਮਿਲੀ ਮਗਰ ਇਹ ਸਾਰੀ ਕਹਾਣੀ ਦਸੰਬਰ ਦੀ ਸ਼ੁਰੂ ਹੋਈ ਅੱਜ ਅਗਸਤ ਮਹੀਨੇ 'ਚ ਜਾ ਕੇ ਸਮਾਪਤ ਹੋ ਰਹੀ ਹੈ ਇਸ ਲਈ ਮੈਂ ਤਾਂ ਪਹਿਲਾਂ ਤਾਂ ਘੁੱਟ ਕੇ ਆਪਦੇ ਨਿਆਣਿਆਂ ਨੂੰ ਜੱਫੀ ਪਾਉਣੀ ਆ ਆਪਦੇ ਮਾਪਿਆਂ ਦੇ ਚਰਨ ਪਰਸਨੇ ਆ ਆਪਦੀ ਮਾਤਾ ਜਿਹੜੀ ਮੇਰੀ ਮਾਤਾ ਵਿਚਾਰੀ ਰੋਜ਼ ਹੀ ਇਸ ਗੱਲ ਦਾ ਵਰਲਾਪ ਕਰਦੀ ਸੀ ਔਰ ਮੈਂ ਅਪੀਲ ਕਰਦਾ ਆਪਦੇ ਵਿਰੋਧੀਆਂ ਨੂੰ ਕਰੋ ਪੋਲਿਟਿਕਸ ਰੱਜ ਕੇ ਕਰੋ ਰੱਜ ਕੇ ਕਰੋ ਮਗਰ ਇਹ ਜਿਹਾ ਕੰਮ ਨਾ ਕਰੋ ਕਿਉਂਕਿ ਸਾਡੇ ਵੀ ਪਰਿਵਾਰ ਵਸਦੇ ਆ ਪਿੱਛੇ ਇਸ ਤਰੀਕੇ ਦੀ ਕਿੜਾ ਨਾ ਕੱਢੋ ਪੋਲਿਟਿਕਸ 'ਚ ਕਿ ਜਿਹੜੀਆਂ ਦੁਸ਼ਮਣੀਆਂ 'ਚ ਤਬਦੀਲ ਹੋਣ ਜਿਨ੍ਹਾਂ ਨੇ ਪਰਚਾ ਬਦਲੇ ਦੀ ਰਾਜਨੀਤੀ ਕੀਤੀ ਅੱਜ ਸਾਰੇ ਵਿਹਲੇ ਹੋਏ ਬੈਠੇ ਲੱਭਿਆ ਉਹਨਾਂ ਨੂੰ ਕੁਛ ਇੱਕ ਚੋਰ ਮੋਰੀ ਰਾਹੀਂ ਲਿਪੜ ਆਇਓ ਕਿੱਥੇ ਉਹ ਮੇਰੇ ਸਾਰੇ ਵੀਰ ਜਿਹੜੇ ਕਰਦੇ ਸੀ ਜਾ ਕੇ ਚੱਟੋਪਾਧਿਆ ਨਾਲ ਸਲਾਮਾਂ ਹਰਪ੍ਰੀਤ ਸਿੱਧੂ ਨਾਲ ਸਲਾਮਾਂ
चार चार तुसी ए डीजीपी डीजीपी बदले लभ्या की थोनू हरसिमरत बादल जी कहने खास तौर ते दरबार साहब जाके आए कहंदे कि मैं अरदास कीती सी कल रख दे त्यौहार की है जेड़ी सी खलदा अरदास कबूली की देखो मैं भैन जी दा मेरी एक भैन नहीं भरा पहला मैं दस दिया थोनू मजीठिया ना मेरे हल्के चो मेरी घर दी मैं दो दिन वोटा मंगिया आ खलोते कुछ मेरे वीर सज्जन 26 ऑपोजिशन दा कैंडीडेट कोई 26,000 वोटा ते नहीं जितया मेरी घर दी नू मेरे रिक्वेस्ट ते दो दिन दे प्रचार ते जो इनी हवा वगदी होवे आप दी फिर भी मेरी घर दी नू 26,000 वोटा नाल जिताया इसलिए मैं उन्हां सारियां भैणां दा उन्हां सारियां मावां दा अपने भरावां दा बुजुर्गां दा जिन्हां दी अरदास बेनती सदका और अपनी भैन हरसिमरत नू भी विच ही लैणा कदे ओह ना गुस्सा कर जे तुसीं चला दिओ कि ओहदा तां करदा नहीं होणा ना करी जांदा इसलिए भरा सब दा अंदर अखबारां मेरे वर्गे नमाणे 6 महीने तुहानूं पंजाब दी की दिशा नजर आई हां जी 6 महीने तुहानूं आ पंजाब पहला भगवंत मान साहब नूं वधाई आ उहनां दा कम ब्याह हो गया उस गल दी वधाई भरा मेरे तां ओह भी नहीं दित्ती गई असीं अंदर भावें लड्डू लड्डू बना के मुंडे मुंडे खाधे मुख्यमंत्री आ साडा भाई इसलिए ओह निकल के उहनां नूं वधाई आ ਮੁੱਖਮੰਤਰੀ ਬਣੇ ਦੀ ਵੀ ਤੇ ਜੀਵਨ ਸਾਥੀ ਦੇ ਨਵਜੋਤ ਸਿੱਧੂ ਤੁਹਾਡੇ ਗਵਾਂਢੀ ਰਹੇ ਨਵਜੋਤ ਸਿੱਧੂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਨਹੀਂ ਉਹਨਾਂ ਦੀ ਆਵਾਜ਼ ਤੱਕ ਨਹੀਂ ਮੈਂ ਸੁਣਨ ਨੂੰ ਮਿਲੀ ਅੱਜ ਨਹੀਂ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਫੇਰ ਹੋਏਗੀ ਕਿਸਾਨਾਂ ਦੀ ਗੱਲ ਨਵੀਂ ਖੇਤੀ ਮਸ਼ੀਨਾਂ ਬੀਜਾਂ ਤੇ ਬਾਗਾਂ ਦੀ ਗੱਲ ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 D5 ਚੈਨਲ ਪੰਜਾਬੀ ਤੇ ਕੀ ਹੁੰਦੀ ਹੈ ਜਮ੍ਹਾਂਬੰਦੀ ਕਿਵੇਂ ਬਣਦੀ ਹੈ ਵਸੀਅਤ ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ ਬੈਲ ਆਈਕਨ ਤੇ ਕਲਿੱਕ ਕਰੋ